किसी भी तरह की डिलीवरी घर के मंगवाने वेले भाई हुण ध्यान बड़ा रखना पिया करना, क्योंकि पता लग्या कि फूड डिलीवरी जिहड़े करदे आ डिलीवरी बॉय हैगे आ उह शराब की तस्करी भी करन लगे आ। की पता तुहाडे कोल जिहड़ा बंदा भोजन लैके पहुँच रहा होवे उह किसी वेले उस तुहाडे तों पहलां जिहड़ा किसी नूं शराब वंट के आया होवे। जी हाँ, ये खबर असल दे विच सच्ची आ। इस खबर ते गलबात करांगे कि किहड़े डिलीवरी बॉय जिहड़े ने उह शराब की तस्करी भी करन लगे ने। सत श्री अकाल, आर एम बी टैलीविज़न देख रहे हो तुसीं, मैं हाँ जस करेपाल। जिस तरह के नाल पहलां गलबात कीती आ कि डिलीवरी बॉय हुण शराब की तस्करी भी करन लगे ने, दरअसल ये खबर जलंधर दी आ। जलंधर दे विच एक रेस्टोरेंट है हैडक्वार्टर नाम का, जितों का डिलीवरी बॉय जिहड़ा आ शराब अते बीयर दीआं बोतलां दे नाल काबू कीता आ। एक्साइज अते टैक्सेशन डिपार्टमेंट दे इंस्पैक्टर परमजीत सिंह गिल होरां ने एक खबर कल दी आ, जिस वेले वह डिलीवरी वाला जिहड़ा डब्बा हुंदा है उस डब्बे दे विच शराब ते बीयर दीआं बोतलां लिजा रहा सी। तस्करी का एक नवा ढंग इन्होंने फड़िया आ तां जो पता ना लगे, क्योंकि डिलीवरी बॉय नूं देख के शायद कोई भी पुलिसकर्मी अंदाजा नहीं लगा सकता, जां आम लोग जिहड़े अंदाजा नहीं लगा सकते, अते डिलीवरी जिहड़ी हैगी आ उह घरां घरां तक पहुँचती आ। इस तों पहलां तां सुणिया सी कि डिलीवरी जिहड़ी हैगी आ सिर्फ फूड की डिलीवरी हुंदी आ, ते हुण डिलीवरी बॉय जिहड़े हैगे आ उसे डब्बे दे विच, जिस डब्बे दे विच खाणा पैक हो के आउंदा उसे डब्बे दे विच जिहड़ा है डिलीवरी शराब की भी घरां घरां तक करदे आ। बीयर दीआं बोतलां हुण चाहे उह शराब होवे। इस वेले टीवी स्क्रीन दे उपर तुसीं तस्वीर देख रहे होवोगे, हैडक्वार्टरज रेस्टोरेंट दे उपर लग्गिया होया इह करिंदा जिस दा नाम काकी आ, जिसनूं पुलिस ने जिहड़ा हैगा आ रंगे हत्थीं फड़िया आ। दरअसल परमजीत सिंह गिल होरां दा कहिणा है कि सानूं गुप्त सूचना मिली सी जिस दे आधार ते असीं इस दा पिछा कीता अते उस तों बाद इसनूं रोकिया। जदों रोकण तो बाद इस दा जिहड़ा डब्बा सी फूड डिलीवरी वाला डब्बा उसनू खुलवाया गया तो उस दे विच्चों दो पेटियां निकलियां, जिदे विच्चों एक पेटी बीयर दीआं बोतलां दे नाल भरी हुई सी ते दूसरी पेटी जिहड़ी आ उह शराब दीआं बोतलां दे नाल भरी हुई सी। पुलिस कर्मियां ने दस्सिया कि जिहड़ी कारवाई आ उह रेस्टोरेंट हैडक्वार्टर रेस्टोरेंट आ उस दे उपर परचा जिहड़ा आ दर्ज हो गया, कारवाई उस दे आधार ते कीती जाएगी। पर दूसरे पासे जदों काकी दे नाल गलबात कीती गई, काकी उह डिलीवरी बॉय जिहड़ा शराब ते बीयर दीआं बोतलां दी तस्करी करन लजा रहा सी, जदों उसके नाल गलबात की गई तो काकी ने कहा कि मैं तो अज पहली बारी जी है तस्करी करन दे लई गया सी, तस्करी करन लई लजा रहा सी ये बोतलां मैं जिहड़ा हैगा आ रेस्टोरेंट दे विच लजा रहा सी। की नाम जी तुहाडा? काकी दा। की कम करदे तुसी? होम डिलीवरी दा। होम डिलीवरी दा? कड़े रेस्टोरेंट च? हैडक्वार्टर दा। हैडक्वार्टर ते अज शराब तुसी सप्लाई करदे पे हो, कित्थों लै गए तुसी? सर फ्यूले तों लै गए सी। फ्यूले तों? हां जी। ਕਦੇ ਲਈ ਲਿਆਉਂਦੇ? ਸਰ ਹੋਟਲ 'ਚ ਲੈ ਕੇ ਜਾ ਰਹੇ ਹੈਡਕੁਆਟਰ। ਤਾਂ ਅਕਸਰ ਲੈ ਕੇ ਜਾਂਦੇ ਉੱਥੇ? ਹਾਂਜੀ। ਅੱਗੇ ਵੀ ਲੈ ਕੇ ਜਾਂਦੇ ਹੋ ਤੁਸੀਂ? ਸਰ ਮੈਂ ਫਸਟ ਟਾਈਮ ਆਇਆ, ਮਤਲਬ ਮੈਨੂੰ ਭੇਜਿਆ ਉਹਨਾਂ ਨੇ, ਮੈਂ ਲੈਣ ਆ ਗਿਆ। ਅਤੇ ਬਾਕੀ ਮੁੰਡੇ ਵੀ ਇੱਦਾਂ ਹੀ ਸਪਲਾਈ ਕਰਦੇ? ਬਾਕੀ ਸਰ ਹੋਰ ਮੁੰਡੇ ਆ ਉਹ ਸ਼ਾਇਦ ਉਹ ਵੀ ਲੈ ਕੇ ਆਉਂਦੇ ਹੋਣੇ। ਪੁਲਿਸ ਵਾਲੇ ਦੱਸਦੇ ਨੇ ਕਿ ਸਾਨੂੰ ਇਸਦੀ ਸੂਚਨਾ ਮਿਲੀ ਹੋਈ ਸੀ ਕਿ ਇਸ ਤਰ੍ਹਾਂ ਦੀ ਤਸਕਰੀ ਜਿਹੜੀ ਹੈਗੀ ਆ ਹੁੰਦੀ ਹੈ। ਇਹ ਵਾਲਾ ਬੰਦਾ ਸੀ ਡਿਲੀਵਰੀ ਬੁਆਏ ਪਕੜਿਆ ਹੈਗਾ, ਦੇਖੋ ਇੱਕ ਬੰਬੇ ਸਫਾਇਰ ਅਤੇ 30 ਬੀਅਰ ਦੀਆਂ ਪੁਆਇੰਟਸ ਪੜੇ ਹੈਗੇ ਆ। ਇਹ ਆਪਣੇ ਹੈਡਕੁਆਟਰ ਜਿਹੜਾ ਇੱਥੇ ਇਹਨਾਂ ਦਾ ਰੈਸਟੋਰੈਂਟ ਉੱਥੇ ਲੈ ਕੇ ਜਾ ਰਹੇ ਸੀ, ਉਹਨਾਂ ਕੋਲ ਲਾਇਸੈਂਸ ਵੀ ਕੋਈ ਨਹੀਂ ਹੈਗਾ ਅਤੇ ਇਸ ਬੰਦੇ 'ਤੇ ਔਰ ਅਸੀਂ ਜਿਹੜੀ ਗਾੜੀ ਜਬਤ ਕਰਾ ਕੇ ਸੀ ਇਹਦਾ ਉੱਥੇ ਐੱਫ ਆਈ ਆਰ ਦਰਜ ਕਰਾਵਾਂਗੇ ਅਤੇ ਨਾਲ ਦੀ ਨਾਲ ਐੱਫ ਆਈ ਆਰ ਉੱਤੇ ਹੈਡਕੁਆਟਰ ਦੇ। ਕਿੱਥੋਂ ਫੜਿਆ ਗਿਆ ਹੈ, ਕਿਸ ਤਰ੍ਹਾਂ ਪਤਾ ਲੱਗਿਆ ਕਿ ਇਹ ਜਿਹੜਾ ਡਿਲੀਵਰੀ ਦੀ ਆੜ 'ਚ ਜਿਹੜਾ ਸ਼ਰਾਬ ਦਾ ਕੰਮ ਕਰਦਾ? ਇਹ ਸਾਨੂੰ ਇਨਫੋਰਮੇਸ਼ਨ ਸੀਗੀ ਇਹਦੀ, ਇਨਫੋਰਮੇਸ਼ਨ ਸੀਗੀ ਕਿ ਲੈ ਕੇ ਆਉਂਦਾ ਹੈਗਾ ਅਤੇ ਅੱਜ ਨੂੰ ਸਾਡੇ ਹੱਥੀ ਆ ਗਿਆ, ਹੱਥੀ ਚੜ ਗਿਆ। ਅਤੇ ਕੀ ਇਹਦੇ ਉੱਪਰ ਜਿਹੜਾ ਕਾਰਵਾਈ ਜਿਹੜੀ ਸਾਈਜ਼ ਐਕਟ ਦੇ ਅਧੀਨ ਇਹਦੇ 'ਤੇ ਕਾਰਵਾਈ ਕੀਤੀ ਜਾਏਗੀ। ਚਲੋ ਮੰਨ ਲੈਂਦੇ ਹਾਂ ਇੱਕ ਡਿਲੀਵਰੀ ਬੁਆਏ ਫੜਿਆ ਗਿਆ, ਇਸ ਤਰ੍ਹਾਂ ਦੀ ਤਸਕਰੀ ਹੋਰ ਕਿੰਨੇ ਥਾਈਂ ਹੁੰਦੀ ਹੋਵੇਗੀ, ਕਿੰਨੀ ਹੁੰਦੀ ਹੋਵੇਗੀ? ਤਾਂ ਹੀ ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਸੀ ਕਿ ਭਾਈ ਹੁਣ ਧਿਆਨ ਰੱਖਿਆ ਕਰੋ ਕਿ ਡਿਲੀਵਰੀ ਬੁਆਏ ਜਿਹੜਾ ਤੁਹਾਡੇ ਕੋਲ ਆ ਰਿਹਾ ਕਿਤੇ ਉਹ ਤਸਕਰ ਤਾਂ ਨਹੀਂ, ਕਿਤੇ ਉਹ ਸ਼ਰਾਬ ਦੀ ਤਸਕਰੀ ਤਾਂ ਨਹੀਂ ਕਰਦਾ। ਅਤੇ ਆਉਣ ਵਾਲੇ ਦਿਨਾਂ ਦੇ ਵਿੱਚ ਫਿਰ ਵੋਟਾਂ ਵੀ ਨੇੜੇ ਆ ਅਤੇ ਵੋਟਾਂ ਦੇ ਵਿੱਚ ਇਸ ਤਰ੍ਹਾਂ ਦੀ ਤਸਕਰੀ ਤਾਂ ਸ਼ਾਇਦ ਮੈਨੂੰ ਦੱਸਣ ਦੀ ਜ਼ਰੂਰਤ ਨਹੀਂ ਕਿ ਕਿੰਨੀ ਵੱਧਦੀ ਆ। ਅਤੇ ਹੁਣ ਨਵਾਂ ਲੁਕਵਾਂ ਢੰਗ ਇਹਨਾਂ ਨੇ ਜਿਹੜਾ ਫੜ ਲਿਆ, ਅੱਗੇ ਗੱਡੀਆਂ ਦੇ ਵਿੱਚ ਹੁੰਦੀ ਸੀ ਅਤੇ ਗੱਡੀ 'ਤੇ ਸ਼ੱਕ ਹੁੰਦਾ ਸੀ, ਜੇ ਕਿਸੇ ਗਲੀ ਦੇ ਵਿੱਚੋਂ ਇੱਕ ਅੱਧੀ ਗੱਡੀ ਲੰਘ ਜਾਣੀ ਤਾਂ ਸ਼ੱਕ ਹੋ ਜਾਣਾ ਕਿ ਗੱਡੀ ਦੇ ਵਿੱਚ ਸ਼ਾਇਦ ਕੋਈ ਨਾ ਕੋਈ ਇੱਦਾਂ ਦੀ ਚੀਜ਼ ਆ। ਪਰ ਡਿਲੀਵਰੀ ਬੁਆਏ ਤਾਂ ਭਾਵੇਂ ਤੁਹਾਡੀ ਗਲੀ ਦੇ ਵਿੱਚੋਂ 10 ਕਿਹੜੇ ਮਾਰ ਜੇ, ਸ਼ੱਕ ਕਿਸੇ ਨੂੰ ਨਹੀਂ ਹੋਣਾ। ਸ਼ਾਇਦ ਇਸ ਦੇ ਲਈ ਹੀ ਜਿਹੜਾ ਇਹ ਢੰਗ ਆ ਇਹਨਾਂ ਨੇ ਅਪਣਾਇਆ ਕਿ ਡਿਲੀਵਰੀ ਬੁਆਏ ਜਿਹੜੇ ਹੈਗੇ ਨੇ ਹੁਣ ਉਹ ਸ਼ਰਾਬ ਦੀਆਂ ਤਸਕਰੀਆਂ ਵੀ ਕਰਨਗੇ।
ਜਦੋਂ ਮੈਂ ਵੀ ਖਬਰ ਸੁਣੀ ਤਾਂ ਮੈਨੂੰ ਵੀ ਕਮਾਲ ਲੱਗਿਆ ਕਿ ਯਾਰ ਕਮਾਲ ਦੀ ਗੱਲ ਆ, ਡਿਲੀਵਰੀ ਬੋਆਏ ਜਿਹੜੇ ਆ ਉਹ ਸ਼ਰਾਬ ਦੀਆਂ ਤਸਕਰੀਆਂ ਵੀ ਕਰਦੇ ਨੇ। ਜਿਸ ਡੱਬੇ ਦੇ ਵਿੱਚ ਤੁਹਾਡੇ ਕੋਲ ਫੂਡ ਪਹੁੰਚਦਾ ਆ, ਜਿਸ ਡੱਬੇ ਦੇ ਵਿੱਚ ਤੁਹਾਡੇ ਕੋਲ ਖਾਣ ਦੀਆਂ ਚੀਜ਼ਾਂ ਪੀਣ ਦੀਆਂ ਚੀਜ਼ਾਂ ਪਹੁੰਚਦੀਆਂ ਨੇ, ਉਸ ਦੇ ਨਾਲ ਹੀ ਇਹ ਅਲਕੋਹਲ ਵੀ ਤੁਹਾਡੇ ਤੱਕ ਪਹੁੰਚਦਾ ਕਰ ਦਿੰਦੇ ਆ। ਨਵਾਂ ਜਿਹੜੀ ਹੈਗੀ ਆ ਇਹਨਾਂ ਨੇ ਆਪਣਾ ਬਿਜ਼ਨਸ ਸ਼ਾਇਦ ਖੋਲ੍ਹ ਲਿਆ ਤਸਕਰੀ ਕਰਨ ਦਾ, ਅਤੇ ਨਵੀਂ ਜਿਹੜਾ ਹੈਗਾ ਢੰਗ ਖੋਲ੍ਹ ਲਿਆ, ਢੰਗ ਨਵਾਂ ਅਪਣਾ ਲਿਆ ਤੁਹਾਡੇ ਘਰਾਂ ਤੱਕ ਸ਼ਰਾਬ ਪਹੁੰਚਾਉਣ ਦਾ। ਇਸ ਦੇ ਲਈ ਕਹਿ ਰਿਹਾ ਕਿ ਥੋੜ੍ਹਾ ਜਿਹਾ ਧਿਆਨ ਰੱਖਿਆ ਕਰੋ, ਜੋ ਤੁਹਾਡੇ ਘਰਾਂ ਦੇ ਅੰਗੋਂ ਦੀ ਚੋਹ ਤੁਹਾਡੀ ਗਲੀ ਅੰਗੋਂ ਦੀ ਜਿਹੜਾ ਡਿਲੀਵਰੀ ਬੋਆਏ ਲੰਘ ਰਿਹਾ ਉਹ ਕਿਤੇ ਨਸ਼ਾ ਤਸਕਰ ਤਾਂ ਨਹੀਂ, ਉਹ ਕਿਤੇ ਸ਼ਰਾਬ ਤਸਕਰ ਤਾਂ ਨਹੀਂ, ਜਾਂ ਫਿਰ ਉਹ ਡਿਲੀਵਰੀ ਬੋਆਏ ਆ। ਅਸੀਂ ਹਰ ਇੱਕ ਡਿਲੀਵਰੀ ਬੋਆਏ ਦੇ ਉੱਪਰ ਸਵਾਲ ਨਹੀਂ ਖੜਾ ਕਰ ਰਹੇ, ਪਰ ਜੋ ਖਬਰ ਅਸੀਂ ਉਸ ਦੇ ਉੱਪਰ ਚੱਲ ਰਹੇ ਹਾਂ, ਉਸ ਦੇ ਉੱਪਰ ਵਿਚਾਰ ਚਰਚਾ, ਉਸ ਦੇ ਉੱਪਰ ਗੱਲਬਾਤ ਕਰ ਰਹੇ ਹਾਂ। ਟੀਵੀ ਸਕਰੀਨ ਦੇ ਉੱਪਰ ਇਸ ਵੇਲੇ ਤੁਸੀਂ ਤਸਵੀਰ ਜਿਹੜੀ ਹੈਗੀ ਆ ਕਾਕੀ ਦੀ ਤਸਵੀਰ ਜਿਹੜੀ ਹੈਗੀ ਆ ਦੇਖ ਰਹੇ ਹੋ, ਉਸ ਡੱਬੇ ਦੀ ਤਸਵੀਰ ਜਿਹੜੀ ਆ ਦੇਖ ਰਹੇ ਹੋ ਡਿਲੀਵਰੀ ਬੋਆਏ ਦਾ, ਉਹ ਡੱਬਾ ਡਿਲੀਵਰੀ ਕਰਨ ਵਾਲਾ ਜਿਸ ਦੇ ਵਿੱਚੋਂ ਜਿਹੜੀਆਂ ਨੇ ਸ਼ਰਾਬ ਦੀਆਂ ਅਤੇ ਬੀਅਰ ਦੀਆਂ ਬੋਤਲਾਂ ਮਿਲੀਆਂ। ਦੇਖਦੇ ਰਹੋ ਆਰ ਐੱਮ ਬੀ ਟੈਲੀਵਿਜ਼ਨ, ਆਪਣੇ ਦੋਸਤ ਜਸ ਕਰੇ ਬੰਦੇ ਹੋ ਇਜਾਜ਼ਤ, ਧੰਨਵਾਦ ਜੀ।